ਇਹ ਆ ਜੀ ਆਪਣਾ ਫਾਰਮ। ਤੇ ਅੱਜ ਮੈਂ ਥੋੜੀ ਡਿਟੇਲ ਦੱਸਦਾ ਇਹਦੇ ਬਾਰੇ, ਜੋ ਮੈਨੂੰ ਚੰਗੀ ਚੀਜ਼ ਲੱਗੀ ਆ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਉਹ ਇਹ ਹੈ ਇਸ ਦੀ ਛੱਤ ਬਾਰੇ। ਇਹ ਛੱਤ ਪਾਈ ਹੋਈ ਹੈ ਜੀ ਆਪਣੇ ਬਾਂਸਾਂ ਤੇ, ਬਾਂਸ ਦੀ ਪਈ ਹੋਈ ਹੈ ਛੱਤ। ਇਹ ਪਹਿਲਾਂ ਉੱਪਰ ਤੁਸੀਂ ਦੇਖ ਸਕਦੇ ਹੋ ਵੀ ਪਹਿਲਾਂ ਬਾਂਸ ਪਿਆ ਹੋਇਆ, ਬਾਂਸ ਤੋਂ ਬਾਅਦ ਸਿਰਕੀ ਆ, ਇਹ ਬਾਂਸ ਪਾੜ ਕੇ ਉਸ ਤੋਂ ਬਾਅਦ ਸਰਕੜਾ ਜਿਹੜਾ ਆਮ ਹੀ ਆਪਾਂ ਨੂੰ ਨੋਰਮਲ ਮਿਲ ਜਾਂਦਾ ਨਦੀਆਂ ਨਾਲਿਆਂ ਤੇ ਉਸ ਤੋਂ ਬਾਅਦ ਲਿਫਾਫਾ ਪਾ ਕੇ ਮਿੱਟੀ ਪਾਈ ਹੋਈ ਹੈਗੀ। ਤੇ ਇਹਦਾ ਸਭ ਤੋਂ ਵਧੀਆ ਮੈਨੂੰ ਇਹ ਰਿਜ਼ਲਟ ਮੇਰਾ ਸਰਦੀਆਂ ਤੇ ਗਰਮੀ ਦਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਹੈਗਾ। ਪਿਛਲੀਆਂ ਗਰਮੀਆਂ 'ਚ ਵੀ ਤੇ ਕੀ ਸਰਦੀਆਂ 'ਚ ਵੀ ਇਹਦੇ ਵਿੱਚ ਨਾ ਤਾਂ ਸਰਦੀ ਲੱਗਦੀ ਸੀ, ਬਿਲਕੁਲ ਵੀ ਨਹੀਂ ਲੱਗਦੀ ਸੀ। ਤੇ ਸਾਨੂੰ ਗਰਮ ਕੱਪੜੇ ਅੰਦਰ ਕੱਢਣੇ ਪੈਂਦੇ ਸੀ ਤੇ ਜਾਨਵਰ ਆਰਾਮ ਨਾਲ ਪੈ ਜਾਂਦੇ ਸੀ। ਤੇ ਬਾਕੀ ਹੁਣ ਇਹ ਬਿਲਕੁਲ ਵੀ ਗਰਮ ਨਹੀਂ ਹੈਗੀ, ਜਮਾਂ ਠੰਡੀ ਹੈਗੀ। ਤੇ ਸਭ ਤੋਂ ਵਧੀਆ ਚੀਜ਼ ਲੱਗੀ ਮੈਨੂੰ ਇਹ। ਤੇ ਬਾਕੀ ਇਹਦਾ ਕੋਈ ਹੁਣ ਮੀਂਹ ਮੂੰਹ ਵੀ ਕਾਫੀ ਪਿਆ, ਕੋਈ ਮੈਨੂੰ ਚੂਣ ਦਾ ਕੋਈ ਦਿੱਕਤ ਨਹੀਂ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਮੈਂ ਇਕੱਲੀ ਤਾਂ ਹੁਣੇ ਹੀ ਕਰੀ ਆ, ਪਹਿਲਾਂ ਰੰਗ ਰੁੰਗ ਕਰਿਆ ਨਹੀਂ ਹੋਇਆ ਸੀ। ਤੇ ਵਧੀਆ ਰਿਜ਼ਲਟ ਮਿਲ ਰਿਹਾ ਮੈਨੂੰ। ਹੁਣ ਵੀ ਗਰਮੀ ਆ ਵੈਸੇ, ਬਾਹਰ ਹੁਣ ਦੁਪਹਿਰਾ ਹੈ ਨਾ, ਤੇ 1-1:30 ਦਾ ਟਾਈਮ ਵੱਜਿਆ ਹੋਇਆ, ਬਾਹਰੇ ਫਿਰ ਵੀ ਹੈਗੇ ਹਨ, ਪਰ ਅੰਦਰ ਬਿਲਕੁਲ ਵੀ ਮਹਿਸੂਸ ਨਹੀਂ ਹੋ ਰਹੀ। ਜਾਨਵਰ ਬਿਲਕੁਲ ਆਰਾਮ ਨਾਲ ਪਿਆ ਸੁੱਤੇ, ਕੋਈ ਦਿੱਕਤ ਨਹੀਂ ਆ ਰਹੀ। ਤੇ ਇਹ ਕੁਛ ਵੀ ਨਹੀਂ ਆਇਆ ਤੇ ਖਰਚਾ ਮੇਰਾ ਇੰਨਾ। ਗਾਡਰ ਦੇ ਜ਼ਰੂਰ ਲਾ ਲਓ ਵੀ ਆਇਆ ਹੈ ਨਾ, ਗਾਡਰੀਆਂ ਤੋਂ ਤੁਹਾਡੀ ਇੱਛਾ, ਤੁਸੀਂ ਹਲਕੇ ਪਾ ਦੇ। ਮੈਂ 1-2 ਹਲਕੇ ਪਿਆ ਇੱਧਰਲੀ ਸਾਈਡ, ਇਹ ਹੈਵੀ ਆ ਗਏ, ਇਹ ਥੋੜ੍ਹੇ ਜਿਹੇ ਜ਼ਿਆਦਾ ਮਹਿੰਗੇ ਪੈ ਗਏ ਮੈਨੂੰ। ਕੁਛ ਮੇਰੇ ਲਵੇ ਆਪਣੇ ਪਏ ਸੀਗੇ ਤਾਂ ਵੀ ਥੋੜ੍ਹਾ ਜਿਹਾ ਹੋ ਗਿਆ, ਉਹ ਆਪਣੇ ਹਿਸਾਬ ਨਾਲ ਹਲਕੇ ਪਾ ਦਿਓ। ਬਾਕੀ ਜੇ ਰਹੀ ਗੱਲ ਬਾਂਸਾਂ ਦੇ ਸਿਰਕੀ ਦੀ, ਬਣੀ ਬਣਾਈ ਮਿਲ ਜਾਂਦੀ ਆ। ਇਹ 10 ਬਾਏ 12 ਦੀ 550 ਦੀ ਮਿਲ ਗਈ ਸੀ ਮੈਨੂੰ ਇੱਕ ਸਿਰਕੀ, ਤੇ ਥੋੜ੍ਹੀਆਂ ਪਈਆਂ ਸੀ। ਤੇ ਬਾਕੀ ਬਾਂਸ ਆਏ 12 ਫੁੱਟੇ ਲੰਬੇ, ਤੇ ਇਹ ਵੀ ਮੈਨੂੰ ਠੀਕ ਜੀ ਰੇਟ ਪਏ ਸੀਗੇ। ਮੇਰਾ ਟੋਟਲ ਖਰਚਾ ਸਾਰਾ ਬਿਨਾਂ ਗਾਡਰਾਂ ਤੋਂ ਉੱਪਰ ਛੱਤ ਦਾ, ਵਿੱਚ ਲਿਫਾਫਾ, ਸਿਰਕੀ ਪਲੱਸ ਬਾਂਸ, ਸਾਰਾ 10,000 ਪਲੱਸ ਕੁਛ ਕੁ ਰੁਪਏ ਆਏ ਸੀਗੇ। ਤੇ ਬਾਕੀ ਗਾਡਰ ਦੇ ਲਾ ਲਓ ਤੁਸੀਂ, ਉਹ ਤੁਸੀਂ ਹੁਣ 20,000 ਦੇ ਲਾਉਣੇ ਆ, 24 ਲਾਉਣਾ, 30-40, ਉਹ ਤੁਹਾਡੀ ਇੱਛਾ ਕਿ ਜਿੰਨੇ ਵੀ ਤੁਸੀਂ ਹੈ ਨਾ ਹੈਵੀ ਪਾਉਣੇ ਹਲਕੇ ਪਾਉਣੇ, ਉਹ ਆਪਣੇ ਹਿਸਾਬ ਨਾਲ ਪਾ ਸਕਦੇ ਹੋ ਤੁਸੀਂ। ਪਰ ਇਹਦਾ ਬੜਾ ਮੈਨੂੰ ਨਜ਼ਾਰਾ, ਨਾ ਤਾਂ ਮੈਨੂੰ ਫੋਗਰ ਲਾਉਣ ਦੀ ਲੋੜ ਆ ਗਈ। ਮੇਰਾ ਵਧੀਆ ਐਕਸਪੀਰੀਅੰਸ ਰਿਹਾ ਗਰਮੀਆਂ ਦਾ ਵੀ ਅਤੇ ਸਰਦੀਆਂ ਦਾ ਵੀ। ਤੇ ਮੈਨੂੰ ਕੋਈ ਦਿੱਕਤ ਨਹੀਂ ਹੈਗੀ, ਸਰਦੀ ਬਿਲਕੁਲ ਨਹੀਂ ਲੱਗਦੀ ਸੀ। ਇਹਦੇ ਅੰਦਰ ਅਸੀਂ ਨੇ ਇਹ ਕਵਰ ਕਰਤੇ ਸੀਗੇ ਉੱਪਰ ਤੱਕ, ਸਾਰਿਆਂ ਦੇ ਪੱਲੀਆਂ ਲਾਤੀਆਂ ਸੀ, ਬੰਦ ਹੋ ਗਿਆ ਜੀ ਪ੍ਰੋਪਰ। ਦੂਜੀ ਸਭ ਤੋਂ ਵਧੀਆ ਚੀਜ਼ ਇਹ ਬੜੀ ਆ ਗਈ, ਇਹ ਸਾਲਾ ਪੂਰਾ ਪ੍ਰੋਪਰ ਬੰਦ ਹੋ ਜਾਂਦਾ ਹੈ ਨਾ। ਹੁਣ ਇਹ ਮੱਛਰਦਾਨੀ ਲੱਗੀ ਹੋਈ ਆ ਸਾਰੇ ਪਾਸੇ, ਇਹ ਮੱਛਰਦਾਨੀ ਲੱਗੀ ਹੋਈ ਆ, ਹੇਠਾਂ ਨੀਚੇ ਵੀ ਲੱਗੀ ਹੋਈ ਆ ਮੱਛਰਦਾਨੀ, ਉੱਪਰ ਤੋਂ ਇੱਧਰ ਵੀ ਸਾਰੇ ਕਿਤੇ ਪ੍ਰੋਪਰ ਹੈ ਨਾ। ਇਹ ਨੀਚੇ ਜਿਹੜੇ ਵਾਲੇ ਨੇ ਇੱਥੇ ਵੀ ਮੱਛਰਦਾਨੀ, ਉੱਪਰ ਵੀ, ਤੇ ਅੰਦਰ ਮੱਖੀ ਮੱਛਰ ਬਿਲਕੁਲ ਵੀ ਨਹੀਂ ਵੜਦਾ ਹੈਗਾ। ਠੀਕ ਹੈ ਜੀ। ਤੇ ਵਿਚਾਲੇ ਇਹ ਪੂਰੀ ਇਹਦੀ ਲੰਬਾਈ ਚੜਾਈ ਹੈਗੀ ਆਪਣੀ 40 ਫੁੱਟ ਲੰਬਾਈ ਹੈਗੀ ਫਾਰਮ ਦੀ, ਤੇ 30 ਫੁੱਟ ਚੜਾਈ ਹੈਗੀ, 40 ਬਾਏ 30 ਬਾਏ 40 ਦਾ ਲਾ ਲਓ ਤੁਸੀਂ। ਤੇ ਆਪਣੇ ਇੱਧਰ 10 ਇੰਚੀ ਕੰਧਾਂ ਲੱਗੀਆਂ ਹੋਈਆਂ ਨੇ, ਵਿੱਚ 3.5 ਗੈਲਰੀ ਨਿਕਲ ਗਈ। ਬਾਕੀ ਇਹ ਕੰਧਾਂ ਆ ਗਈਆਂ, ਬਾਕੀ ਇੰਨੀ ਜਗ੍ਹਾ ਵਿਚਾਲੇ ਮਰ ਕੇ ਵੀ 11 ਪੌਣੇ 11-12 ਇੰਨੀ ਫੁੱਟ ਦੇ ਖੁੱਡੇ ਹੈਗੇ। ਬਾਕੀ ਇੱਧਰ ਮੈਂ 8 ਦੇ ਬਣਾਏ ਹੋਏ ਹੈਗੇ, ਤੇ ਇੱਧਰ 6 ਫੁੱਟ ਚੌੜੇ ਬਣਾਏ ਹੋਏ ਆ। ਤੇ ਬਾਕੀ ਹੋਰ ਤਾਂ ਆਵਾਜ਼ ਤੁਹਾਡੇ ਨਾਲ ਮੇਨ ਗੱਲ ਇਹ ਸੀ ਵੀ ਇਹ ਠੰਡੀ ਬੜੀ ਰਹਿੰਦੀ ਹੈ ਛੱਤ। ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਹੁਣ ਜਾਨਵਰਾਂ ਦਿਖਾਉਂਦੇ। ਇਹ ਆਪਣੀ ਫਸਟ ਟਾਈਮਰ ਆ ਗਈ, ਇਹ ਵੀ ਸੂਣ ਵਾਲੀ ਹੈਗੀ, ਇਹ ਵੀ ਫਸਟ ਟਾਈਮਰ ਆ ਗਈ। ਇਹ ਰੰਗ ਰੁੰਗ ਦਾ ਹੱਥੋਂ ਕਰਦੇ ਹੋਏ ਲੱਗ ਗਏ ਸਾਰੀਆਂ ਦੀ। ਸੋ ਜਾਨਵਰ ਤਾਂ ਸਾਫ਼ ਹੀ ਹੈ ਬਿਲਕੁਲ, ਤੇ ਬੜੇ ਆਰਾਮ ਨਾਲ ਪਏ ਰਹਿੰਦੇ ਹੈਗੇ, ਮੈਨੂੰ ਕੋਈ ਦਿੱਕਤ ਨਹੀਂ ਹੈਗੀ, ਕੋਈ ਪੱਖੇ ਲਾਉਣ ਦੀ ਕੋਈ ਦਿੱਕਤ ਨਹੀਂ ਆਈ ਹੈਗੀ। ਤੁਸੀਂ ਦੇਖਦੇ ਹੋ ਸਾਰੀਆਂ ਸੂਣ ਵਾਲੀਆਂ ਨੇ, ਇਹ ਵੀ ਸੂਣ ਵਾਲੀ ਹੈਗੀ, ਫਸਟ ਟਾਈਮਰ ਹੀ ਨੇ ਸਾਰੀਆਂ। ਬਾਕੀ ਜਿਹੜੀ ਮੇਰੀ ਗੱਲ ਆ, ਮੈਂ 80+ ਕਰਾਉਣਾ ਆ, 80+ ਨੇ ਸਾਰੀਆਂ, ਇਹ ਮੈਂ ਕ੍ਰੋਸ ਕਰਵਾਈਆਂ ਨੇ ਹੁਣ। ਇੱਕ ਆ ਵੀ ਇੱਧਰ ਇਹ ਰੰਗ ਜਿਹਾ ਤਾਂ ਬਸ। ਬਾਕੀ ਮੈਂ ਫੀਡ ਹੈਗੀ ਆ ਮੇਰੀ, ਪਹਿਲਾਂ ਮੈਂ ਆਪਣੀ ਕਰਾ ਕੇ ਪਾਉਂਦਾ ਸੀ, ਫਿਰ ਰੋਇਲ ਗ੍ਰੀਨ ਵਰਤੀ, ਤੇ ਫਿਰ ਉਸ ਤੋਂ ਬਾਅਦ ਆਪਣਾ ਇੱਕ ਮਿੰਟ ਆਵਾਜ਼ ਘੱਟ ਕਰਦਾ, ਤੇ ਫਿਰ ਮੈਂ ਮੈਕਸੀਮੋ ਵਰਤ ਰਿਹਾ ਹੁਣ। ਮੈਕਸੀਮੋ ਦਾ ਹੀ ਮੇਰਾ ਵਧੀਆ ਰਿਜ਼ਲਟ ਰਿਹਾ ਸੀ। ਤੇ ਬਾਕੀ ਇਹ ਆ ਗਏ ਬੱਚੇ, ਇਹਨਾਂ ਨੂੰ ਮੈਂ ਡਿਊਸ 'ਤੇ ਲਾਏ ਹੋਏ ਆ ਗਏ। ਇਹ ਦੇਖ ਲਓ ਤੁਸੀਂ, ਨਾਲੇ ਇੰਨੀ ਅੰਦਰ ਬਾਹਰੇ ਗਰਮੀ, ਇਹ ਧੁੱਪ 'ਚ ਪਏ ਆ ਗਏ, ਇੰਨਾ ਕੁ ਫਰਕ ਹੈ ਛੱਤ ਦਾ, ਕਿਉਂ ਉੱਪਰ ਗਰਮੀ ਤਾਂ ਲੱਗੀ ਰਹੀ। ਆਹ ਦੇਖ ਲਓ ਤੁਸੀਂ, ਉੱਧਰ ਛਾਂ ਹੈਗੀ ਹੈ, ਗਿੱਲਾ ਵੀ ਹੈਗਾ, ਉੱਧਰ ਨਹੀਂ ਜਾ ਕੇ ਪੈਂਦੇ, ਇੱਧਰ ਧੁੱਪ ਜਾ ਕੇ ਪਏ ਹੈਗੇ। ਤੇ ਇਹ ਮੇਰੇ ਲਵੇ ਸਾਂਸੂਰ ਨੇ, ਇਹ ਵੀ ਬਹੁਤ ਸੋਹਣੇ ਆਗੇ, ਇਹਨਾਂ ਦੇ ਚੰਗੇ ਟੈਸਟੋਨ। ਕਿਉਂ ਮੈਂ ਤਾਂ ਆਪ ਨਹੀਂ ਕਹਿੰਦਾ ਹੁੰਦਾ, ਮੈਨੂੰ ਆ ਕੇ ਬੰਦੇ ਦੱਸਦੇ ਵੀ ਭਰਾਵਾ ਤੇਰੇ ਲਵੇ ਮਾਲ ਆ ਐਵੇਂ ਦਾ ਐਵੇਂ ਦਾ ਐਵੇਂ ਦਾ। ਹੁਣ ਇਹ ਵੱਡਾ ਸਾਨ ਆ ਮੇਰਾ ਥੋੜ੍ਹਾ। ਤੇ ਬਾਕੀ ਹੋਰ ਜਾਨਵਰ ਦਿਖਾ ਤੁਹਾਨੂੰ, ਪਹਿਲਾਂ ਇਹਨੂੰ ਖੜਾ ਕਰਾਂ। ਇਹ ਦੇਖ ਲਓ ਤੁਸੀਂ, ਇਹ ਮੇਲ ਹੈਗਾ ਆਪਣਾ। ਕਿਉਂ ਟੈਸਟੋਨ ਵੀ ਥੋੜ੍ਹੇ ਮੈਟਰ ਕਰਦੇ ਹੈਗੇ ਬਰੀਡਿੰਗ 'ਚ। ਉਰੇ ਆ ਇੱਥੇ ਉਹਦਾ। ਤੇ ਬਾਕੀ ਮੇਰਾ ਮੇਨ ਮੋਟਿਵ ਤਾਂ ਇਹ ਸੀ ਵੀਰੇ, ਛੱਤ ਦਿਖਾਉਣ ਦਾ ਤੁਹਾਨੂੰ ਸਾਰਿਆਂ ਨੂੰ।
ਹਨਾ ਬਹੁਤ ਉਹ ਆ। ਬਾਕੀ ਇਹ ਮੇਲ ਨੇ, ਇੱਕ ਉਹ ਪਿਆ ਇੱਧਰ ਛੋਟਾ ਉਹ, ਤੇ ਇਹ ਵੱਡਾ ਗਾ। ਉਰੇ ਆ ਇੱਥੇ ਆ, ਇੱਥੇ ਰੱਖ, ਇੱਧਰ ਆ, ਇੱਧਰ ਹਾਂ ਵੈਰੀ ਗੁੱਡ, ਸਿਆਣਾ ਗਾ। ਤੇ ਆ ਇਹ ਵੀ ਆਪਣੀਆਂ ਗੱਭਣ ਹੋ ਗਈਆਂ ਨੇ ਸਾਰੀ 80 'ਚ ਐਵੇਂ ਕ੍ਰੋਸ ਕਰਵਾਈਆਂ ਮੈਂ। ਬਾਕੀ ਰਿਜ਼ਲਟ ਪਹਿਲਾਂ ਵੀ ਸੋਹਣਾ ਸੀ ਖਰਾ। ਤੇ ਪਿੱਛੇ ਆਪਾਂ ਤੁਹਾਨੂੰ ਦਿਖਾਇਆ ਸੀ ਸ਼ਾਇਦ, ਮੈਂ ਦਿਖਾਇਆ ਪਿੱਛੇ ਮੱਛੀ ਫਾਰਮ ਪਾਇਆ ਹੋਇਆ ਆਪਾਂ ਨੇ, ਥੋੜ੍ਹਾ ਹੀ ਥਾਂ 40x60 ਦਾ ਗਾ, ਉਹਦੇ 'ਚ ਮੱਛੀਆਂ ਛੱਡੀਆਂ ਹੋਈਆਂ ਨੇ। ਹੋ ਗਏ 2 ਮਹੀਨੇ, ਕੋਈ ਮਰੀ ਮੁਰੀ ਤਾਂ ਹੈ ਨਹੀਂ ਗੀ, ਕੋਈ ਪ੍ਰੋਬਲਮ ਨਹੀਂ ਆਈ ਹੈਗੀ। ਤੇ ਇਹਦੇ ਨਾਲ ਸਮੈਲ ਜ਼ਰੂਰ ਖਤਮ ਹੋ ਗਈ ਮੇਰੇ ਫਾਰਮ 'ਚੋਂ, ਹੁਣ ਬਿਲਕੁਲ ਵੀ ਸਮੈਲ ਦਾ ਮੈਨੂੰ ਕੋਈ ਦਿੱਕਤ ਨਹੀਂ ਆ ਰਹੀ ਹੈਗੀ। ਓਕੇ ਜੀ, ਥੈਂਕ ਯੂ ਵੀਰ। ਬਾਕੀ ਮੇਰਾ ਪਿੰਡ ਹੈਗਾ ਬਖਸ਼ੀਵਾਲਾ, ਤੇ ਇਹ ਫਾਰਮ ਪੈਂਦਾ ਗਾ ਆਪਣਾ ਜਾਖਲ ਤੋਂ ਬਖਸ਼ੀਵਾਲਾ ਦੇ ਮੇਨ ਰੋਡ ਆ ਜਿਹੜਾ, ਉਹਦੇ ਉੱਪਰ ਹੀ ਪੈ ਜਾਂਦਾ ਪਿੰਡ ਬਖਸ਼ੀਵਾਲਾ। ਨਾਮ ਰਮਿੰਦਰਵੀਰ ਸਿੰਘ, ਤੇ ਨੰਬਰ ਮੇਰਾ ਹੈਗਾ 9877193100 93100 98771 ਪੂਰਾ 100। ਥੈਂਕ ਯੂ ਵੀਰ। ਜੇ ਤੁਹਾਨੂੰ ਮੇਰੀ ਇਹ ਚੀਜ਼ ਚੰਗੀ ਲੱਗੀ ਹੈ ਤਾਂ ਜ਼ਰੂਰ ਦੱਸਿਓ ਨਾ। ਜੇ ਕੋਈ ਘਾਟਵਾਦ ਵੀ ਲੱਗਦੇ ਤੁਹਾਨੂੰ ਤਾਂ ਵੀ ਦੱਸਿਓ, ਛੋਟਾ ਭਰਾ ਤੁਹਾਡਾ ਰਿਕੁਐਸਟ ਹੀ ਹੈਗਾ ਨਾ। ਓਕੇ ਵੀਰ ਜੀ, ਥੈਂਕ ਯੂ।